हाँ जी सत श्री अकाल जी थानू सारे नूं थोड़ा नवीं वीडियो नवें ब्लॉग दे विच स्वागत है। सो आपां कल आपां डैक वगैरह ले आए सी पिछले ब्लॉग दे विच, हुण आपां उहनूं फटाफट कराउण जाणे आ। लवली नाल कम लवली आई माड़ा जिहा आई माड़ा जिहा ओए बाबे ओह आपां ट्रैक्टर लै चले समान लद लिया सारा समान समून लद लिया, हुण आपां चलदे आ देखदे आ। वैसे तीन चार क बज गए मैनूं घरे ही अज कम कर करदे, सो हुण चले आ जाके देखदे आ की बणदा की नहीं। तो भी बाबे आपां आ गए शहर, तो सब तो पहला अपना ट्रैक्टर का स्टेयरिंग कसवा लीए फार्म ट्राई की एंसी का। फार्म ट्राई की एंसी तो स्टेयरिंग कसवा लीए, स्टेयरिंग के बाद फिर दे देंगे। आप पहुँच गए एंसी च, एंसी के आए हुए हैं तो बस हम आप पहला स्टेयरिंग कसवा लीए। स्टेयरिंग भी एंसी कसाना खोलना बहुत हो जी खोलता स्टेयरिंग च लाइट चलदी करनी आ, ये हुण लाइए भी दिमाग किवें करिए लग चुका जी अपना ਸਰਾ ਹੀ ਵੀਰੇ। ਓਕੇ ਵੀਰੇ ਬਾਏ ਭਾਈ ਨੂੰ ਕਰਿਆ ਬਾਈ ਵੀ ਬਲੌਗਿੰਗ ਬਲੌਗਿੰਗ ਦਾ ਕਿਵੇਂ ਕਰਦੇ ਆ ਤੇ ਆ ਫੀਲਿੰਗ ਹੋ ਰਹਾ ਚਲਾਉਣ ਦੀ ਥੋੜ੍ਹਾ ਉੱਪਰ ਜਿਹਾ ਲੱਗ ਰਿਹਾ ਸਟੇਰਿੰਗ, ਪਰ ਫੀਲਿੰਗ ਵਧੀਆ ਆ ਰਹੀ ਹੈ ਨਾ ਚਲਾਉਣ ਦੀ। ਹਾਂ ਹੁਣ ਲੱਗ ਰਿਹਾ ਵੀ ਮੋਡੀਫਾਈਡ ਜਿਹਾ ਹੋਇਆ ਹੋਇਆ ਟਰੈਕਟਰ ਆਪਣਾ। ਸਪਿਨਰ ਕਸਣ ਲੱਗਿਆ ਹੁਣ ਆਪਾਂ ਤੇ ਨਟ ਖੋਲ ਰਿਹਾ ਗੁਰਸੇਵਕ ਬਾਈ ਤੇ ਸਪਿਨਰ ਆ ਪਏ ਨੇ ਤੇ ਉਹ ਖੋਲ ਲਿਆ ਜਗਾੜ ਜਿਹਾ ਸਾਰਾ ਸਪਿਨਰ ਲੱਗਿਆ ਹੁਣ ਕਸਣ। ਸਪਿਨਰ ਕਸ ਕੇ ਫਿਰ ਇਹਦਾ ਆਪਾਂ ਲਾਵਾਂਗੇ ਡੈੱਕ। ਸਟੇਅਰਿੰਗ ਲਵਾਤਾ, ਸਟੇਅਰਿੰਗ ਠੀਕ ਆ ਗੁਰਸੇਵਕ ਦੇਖ ਲਿਆ? ਪਲੇਟਾਂ ਖੋਲ ਦਿਆ ਕਰਾਂਗੇ ਹਨਾ, ਸਾਰਾ ਕਾਹਨੂੰ ਖੋਲਣਾ ਇੱਕ ਵਾਰ ਤਾਂ ਲੱਗ ਗਏ ਹੁਣ। ਜਿਵੇਂ ਕੱਦੂ ਕੁੱਦੂ ਦੇ ਵਿੱਚ ਇਹਦੇ ਪਰ ਲਫਾਫਾ ਬੰਨ ਦਾਂਗੇ ਖੋਲ ਕੇ, ਸਮਝ ਗਿਆ ਮੇਰੀ ਗੱਲ? ਹਾਂ ਵੀ ਬੈਰਿੰਗ ਚ ਉਹ ਨਾ ਪਵੇ ਗਾਰਾ ਗੂਰਾ ਨਾ ਜਾਵੇ। ਬਸ ਥੋੜ੍ਹੀ ਦੇਰ ਦੇ ਵਿੱਚ ਇਹਨਾਂ ਨੂੰ ਲਓ ਜੀ ਸਪਿਨਰ ਵੀ ਲੱਗ ਗਏ ਨੇ ਆਪਣੇ। ਦੱਸੋ ਕਿਵੇਂ ਲੱਗੀ ਲੁੱਕ ਸਪਿਨਰ ਦਾ ਨਾਮ? ਲਓ ਬਾਈ ਸਪਿਨਰ ਵੀ ਲੱਗ ਗਏ, ਨਾਲੇ ਵੇਟ ਵੀ ਨਹੀਂ ਆਪਾਂ ਨੂੰ ਖੋਲ੍ਹਣੇ ਪਏ, ਉਹਨੇ ਪੁੱਛ ਇੱਧਰਲੇ ਸਪਿਨਰ ਵੀ ਕੱਸੇ ਗਏ। ਓਕੇ ਬਲਦ ਵੀ ਕਰਦੇ ਹੁਣ ਤੇ ਪੈਸੇ ਉਹਨਾਂ ਨੇ ਪੁੱਛ ਕੇ ਬਣਾਏ ਦੇ, ਬੇਟਾਂ ਦੇ ਉੱਪਰ ਹੀ ਲੱਗਣੇ ਕਰਦੇ, ਤੁਸੀਂ ਵੀ ਬੇਟਾਂ ਦੇ ਉੱਪਰ ਹਨਾ ਬਣਵਾ ਸਕਦੇ ਇਹਨਾਂ ਨੂੰ। ਉਹ ਸਾਰਾ ਕੁਛ ਰੈਡੀ ਹੋ ਚੁੱਕਿਆ ਆਪਣਾ, ਸਟੀਅਰਿੰਗ ਵੀ ਲੱਗ ਗਿਆ ਸੀ, ਸਪਿਨਰ ਵੀ ਪੈ ਗਏ ਤੇ ਹੁਣ ਡੈੱਕ ਦੀਆਂ ਪੱਟੀਆਂ ਪੁੱਟੀਆਂ ਕੱਸੀਆਂ ਤੇ ਆਹ ਦੇਖੋ ਉਹਦੀ ਸੈਟਿੰਗ ਚਾਲ ਚੂਲ ਬਣਾਈ ਆ ਕੋਈ ਇਹਨਾਂ ਨੇ ਤੇ ਹੁਣ ਡੈੱਕ ਸਿੱਧਾ ਉੱਪਰ ਰੱਖਣਗੇ ਤੇ ਬਸ ਹੁਣ ਡੈੱਕ ਰੱਖਣਾ ਰਹਿ ਗਿਆ। ਹੁਣ ਦੇਖ ਲਓ ਇਹ ਆਹ ਲੁੱਕ ਆ ਡੈੱਕ ਤੋਂ ਬਿਨਾਂ ਟਰੈਕਟਰ ਦੀ ਤੇ ਬਸ ਹੁਣ ਡੈੱਕ 5-10 ਮਿੰਟ ਦੇ ਵਿੱਚ ਡੈੱਕ ਲਾ ਜਾਣਾ ਟਰੈਕਟਰ ਨੂੰ। ਡੈੱਕ ਨਾਲੇ ਭਰਮਾ ਜਿਹਾ ਲੱਗਦਾ ਹੁੰਦਾ ਟਰੈਕਟਰ ਹੈ ਨਾ,
ਡੈਕ ਤੋਂ ਬਿਨਾ ਖਾਲੀ ਖਾਲੀ ਜਿਹਾ ਲੱਗੇ ਹੈ ਵਧੀਆ ਲੱਗਣ ਲੱਗ ਜਾਂਦਾ ਦੇਖ 10 ਮਿੰਟ ਦੀ ਖੇਲ ਆ ਹਾਂ ਫਿਰ ਲਾਈਟਾਂ ਚਲਾ ਕੇ ਦਿਖਾਵਾਂਗੇ ਤੁਹਾਨੂੰ ਜੋ ਸੌਦਾ ਆਪਣੇ ਉਹਦਾ ਸਾਲ ਤੋਂ ਸਾਲ ਤੇ ਹੀ ਆਵੇਗਾ ਜੋ ਹਾਂ ਇਹ ਬਸ ਆਜੇਗਾ ਆਪਣੇ ਉਹਦਾ ਹਾਂ ਇਹਦਾ ਕਰਨਾ ਹੁਣ ਦਿਮਾਗ ਲੜਾਵਾਂਗੇ ਵੀ ਇਹਨੂੰ ਅਸੀਂ ਕਿਵੇਂ ਚੱਲਦਾ ਕਰੀਏ ਉਹ ਤਾਂ ਹੁਣ ਟੈਂਪਰ ਹੈ ਜੋ ਤਾਲਾ ਜਵਾਰ ਤੋਂ ਆ ਗਿਆ ਫਿਰ ਉੱਪਰਲਾ ਹਾਂ ਉੱਪਰਲਾ ਉੱਪਰਲਾ ਰਹੇ ਤਾਰ ਛੱਡ ਦੇਣੀ ਆਪਾਂ ਇਹ ਤਾਰ ਵੱਧ ਛੱਡ ਦਾਂਗੇ ਵੀ ਗੇੜਾ ਆਵੇ ਡੇਢ ਗੇੜਾ ਆ ਰਿਹਾ ਹੁਣ ਇਹਨੂੰ ਡੇਢ ਗੇੜਾ ਆ ਰਿਹਾ ਮੈਂ ਦੇਖ ਲਿਆ ਬਾਕੀ ਹੋ ਗਿਆ ਬਾਬੇ ਸਾਰਾ ਕੁਝ ਫਿੱਟ ਡੈਕ ਤੇ ਸਭਾ ਅੱਗੇ ਤਾਰਾਂ ਤੁਰਨ ਲੱਗੀਆਂ ਹਜੇ ਲਾਈਟਾਂ ਲਾਈਟਾਂ ਚੱਲੀਆਂ ਡੈਕ ਨਹੀਂ ਚੱਲਿਆ ਡੈਕ ਚਲਾਵਾਂਗੇ ਆਪਾਂ ਕੱਲ ਕੁੱਲ ਨੂੰ ਧਵਾ ਕੇ ਕੱਲ ਧਵਾਵਾਂਗਾ ਪਹਿਲਾਂ ਉਹਨੂੰ ਧਵਾਵਾਂਗਾ ਟਰੈਕਟਰ ਨੂੰ ਹਨਾ ਆਉਣ ਤੋਂ ਪਹਿਲਾਂ ਤੁਹਾਡੇ ਕੋਲ ਧਵਾ ਕੇ ਫੇਰ ਆਉਂਗਾ ਬੈਲਟ ਹੋ ਗਈ ਤਾਂ ਬੈਲਟ ਕਰਨੀ ਹੈ ਦੂਜੀ ਇੱਧਰ ਵੀ ਲੱਗੀ ਠੀਕ ਹੈ ਨਹੀਂ ਬਈ ਬਾਬਿਓ ਆਪਾਂ ਆ ਗਏ ਘਰੇ ਅਤੇ ਘਰੋਂ ਹੁਣ ਫੋਨ ਆਇਆ ਜੀ ਲੰਗਰ ਦੀ ਤਿਆਰੀ ਕਰਨੀ ਆ ਸੋ ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ ਅਤੇ ਆਹ ਦੇਖੋ ਬਾਈ ਕਿਵੇਂ ਲੱਗਾ ਸਿਰਾ ਹੋ ਗਿਆ ਕਿ ਨਹੀਂ ਹੋਇਆ ਹਜੇ ਤਾਂ ਬਹੁਤ ਕੁਛ ਕਰਨਾ ਲਾਈਟਾਂ ਲੂਟਾਂ ਸ਼ੋਭਾ ਸ਼ੂਹਾਂ ਦੇ ਵਿੱਚ ਵੀ ਲੱਗਣੀਆਂ ਅਤੇ ਬਸ ਬਾਬਿਓ ਦੇਖੋ ਨਿਓਨ ਕਿਵੇਂ ਲੱਗੀ ਤੁਹਾਨੂੰ ਅਤੇ ਸਕਰੀਨ ਵੀ ਦਿਖਾ ਦਈਏ ਭਾਈ ਤੁਹਾਨੂੰ ਐਡਾ ਓਕੇ ਰਿਪੋਰਟਾਂ ਕੰਮ ਓਕੇ ਬਾਬੇ ਫਿਰ ਮੈਂ ਚੱਲਣ ਲੱਗਿਆ ਗੁਰਦੁਆਰਾ ਸਾਹਿਬ ਲਓ ਜੀ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਲੰਗਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਆ ਮੇਰਾ ਭਤੀਜਾ ਜੀ ਘਮੰਡਗੜ੍ਹ ਤੋਂ ਨਾਮ ਕਿਆ ਬੁੱਕੇ ਤੁਹਾਡਾ ਮਨਜੋਤ ਜੀ ਮਨਜੋਤ ਅਤੇ ਲਓ ਜੀ ਤਿਆਰੀਆਂ ਚੱਲ ਰਹੀਆਂ ਨੇ ਕਲਾੜੀ ਲੱਗੀ ਹੋਈ ਹੈ ਜੀ ਅਤੇ ਗੰਨੇ ਦਾ ਰਸ ਕੱਢ ਰਹੇ ਹਾਂ ਆਪਾਂ ਗੰਨੇ ਦੇ ਰਸ ਦੀ ਖੀਰ ਦਾ ਲੰਗਰ ਹੈ ਜੀ ਮੁੰਡਿਆਂ ਨੇ ਸਵੇਰੇ ਚਲਾਉਣਾ ਅਤੇ ਆ ਦੇਖੋ ਜੀ ਕਲਾੜੀ ਲੱਗੀ ਹੋਈ ਆ ਆਪਣੇ ਵਾਲੀ ਟਰਾਲੀ ਦੇ ਵਿੱਚ ਫੂਸ ਭਰਤਾ ਉਹ ਭਾਅ ਜੀ ਗੰਨੇ ਗੁੰਨੇ ਵੀ ਮਾੜੇ ਮੋਟੇ ਰੱਖ ਛੱਡਿਓ ਉਹ ਤਾਰ ਕੇ ਕਿੱਥੇ ਹੋਣੀ ਹੈ ਇਹ ਅਤੇ ਲੱਖੋ ਜੀ ਕਲਾੜੀ ਲੱਗੀ ਵੀ ਹੈਗੀ ਗੰਨੇ ਪੀੜ ਰਹੇ ਨੇ ਆਪਣਾ ਟਰੈਕਟਰ ਦਾ ਵੀ ਤੁਹਾਨੂੰ ਪਤਾ ਅੱਜ ਮੋਡੀਫਾਈ ਕੀਤਾ ਲੱਗੇ ਹੋਏ ਸੀ ਸਵੇਰ ਦੇ ਕਰਾਉਣ ਅਤੇ ਆਹ ਦੇਖੋ ਤਰਸੇਮ ਕਿਆ ਹਾਲ ਹੈ ਜੀ ਚੜ੍ਹਦੀ ਗੱਲ ਬਾ ਠੀਕ ਹੈ ਜੀ ਅਤੇ ਲਓ ਬਾਈ ਬਸ ਥੋੜ੍ਹੇ ਜਿਹੇ ਗੰਨੇ ਰਹਿ ਗਏ ਆ ਟਰਾਲੀ ਪੂਰੀ ਭਰੀ ਹੋਈ ਸੀਗੀ ਫੁੱਲ ਭਰੀ ਹੋਈ ਸੀਗੀ ਮੈਂ ਬਲੌਗ ਪਹਿਲਾਂ ਬਣਾਇਆ ਨਹੀਂ ਪਹਿਲਾਂ ਅਸੀਂ ਕੰਮ 'ਤੇ ਲੱਗੇ ਰਹੇ ਅਤੇ ਆਹ ਟਰਾਲੀ ਫੁੱਲ ਭਰੀ ਹੋਈ ਸੀਗੀ ਅਤੇ ਬਸ ਹੁਣ ਇੰਨਾ ਕੁ ਰਹਿ ਗਏ ਉਹ ਟਰਾਲੀ ਸਾਰੀ ਭਰਤੀ ਹੁੰਦੀਆਂ ਨੇ ਰਸਤਾ ਉੱਧਰ ਪਹੁੰਚ ਗਿਆ ਹੁਣ ਹਲਵਾਈਆਂ ਕੋਲ ਪਹੁੰਚ ਗਿਆ ਲਓ ਵੀ ਬਾਬਿਓ ਬਿੰਦੀ ਭਾ ਆ ਗਿਆ ਕੋਲੇ ਕਿਵੇਂ ਲੱਗਿਆ ਬਿੰਦੀ ਭਾ ਟਰੈਕਟਰ ਮੈਂ ਵਧੀਆ ਲੱਗਿਆ ਜੀ ਬਹੁਤ ਵਧੀਆ ਅਤੇ ਬਸ ਹੁਣ ਆਪਾਂ ਚੱਲੇ ਹਾਂ ਜੀ ਕਲਾੜੀ ਛੱਡਣ ਰਾਤ ਦੇ ਬਜ ਗਏ 12 ਕਿ 11 ਸਾਢੇ 11 ਕਲਾੜੀ ਛੱਡਣ ਚੱਲੇ ਆਪਾਂ ਕਾਰਸੇ ਵਾਲਿਆਂ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਹਾਂਜੀ ਹਾਂਜੀ ਰਸਤਾ ਕੱਢ ਲਿਆ ਬੰਦ ਹੈ ਜੀ ਅਤੇ ਬਸ ਹੁਣ ਤਾਰਾ ਤੂਰਾ ਖੋਲ ਰਿਹਾ ਬਸ ਕਲਾੜੀ ਛੱਡ ਕੇ ਆਵਾਂਗੇ ਕਲਾੜੀ ਛੱਡ ਕੇ ਆਹ ਟੈਲਾਂ ਵੀ ਲਵਾਤੀਆਂ ਆਪਾਂ ਦੇਖ ਦੂਈ ਟਾਲੀ ਜੀ ਸਮਾਨ ਲੱਦ ਰਹੇ ਆਪਣੀ ਟਾਲੀ ਜਿਹਨਾਂ ਨੇ ਹੋਰ ਲੱਦ ਤੇ ਹੁਣ ਕੱਲ ਨੂੰ ਬੇਲੀ ਕਰਕੇ ਲਿਆਉਂਗੇ ਤੁਸੀਂ ਸਵੇਰੇ ਹਾਂਜੀ ਹਾਂ ਤੇਰੇ ਘਰੇ ਤਾਰਨੀ ਸਾਰੀ ਹਾਂਜੀ ਹਾਂਜੀ ਤੂੰ ਕੀ ਕਰਾਉਣਾ ਕਹਿੰਦੇ ਕੀ ਕਰਨਾ ਬਾਬਾ ਜੀ ਸਾਗ ਬਣਾਵਾਂਗੇ ਸਿਆਲ ਕੁੱਟਾਂ ਕੇਕ ਦੀ ਗਰਮ ਗਰਮ ਸਾਰੀ ਟਾਲੀ ਲੈ ਜਾਣੀ ਸਾਗ ਬਣਾਇਆ ਕਰਾਂਗੇ ਬਣਾਇਆ ਹੋ ਜੇ ਦੀਦੀ ਟਰਾਲੀ ਲਿਆ ਆਪਾਂ ਮੈਂ ਕਿਹਾ ਚੱਲ ਗੰਨੇ ਗੁੰਨੇ ਦੇਣਗੇ ਭਾਈ ਤਾਂ ਗੰਨੇ ਵੀ ਕੱਢ ਲਏ ਵਿੱਚ ਤੇ ਗੰਨੇ ਦਾ ਰਸ ਵੀ ਕੱਢ ਲਿਆ ਚਲੋ ਖਲਾਵਾਂਗੇ ਖੀਰ ਚਲੋ ਜੀ ਵਧੀਆ ਗੱਲ ਹੈ ਅਤੇ ਸਟੇਅਰਿੰਗ 'ਚ ਵੀ ਲਾਈਟ ਮੈਂ ਚਾ ਕੇ ਦਿਖਾ ਦਿੱਤੀ ਅੱਜ ਤੁਹਾਨੂੰ ਹੋਰ ਦੱਸੋ ਲਓ ਜੀ ਬਾਬੇ ਆਪਾਂ ਕਲਾੜੀ ਛੱਡਿਆ ਜੀ ਸੋ ਹੁਣ ਆ ਕੇ ਦੋ ਪੱਠੀ ਚੱਲ ਰਹੀ ਆ ਅਤੇ ਰਸ ਉਹ ਹੋ ਗਿਆ ਸਾਫ਼ ਹੋ ਗਿਆ ਹੁਣ ਉਹਨਾਂ ਮੈਲ ਕੱਢਤੀ ਦੇਖੋ ਜੀ ਆਹ ਤਾਂ ਬੰਦਾ ਬਹੁਤ ਸਮਝਦਾਰ ਆ ਬਾਬਾ ਜੀ ਦੇਖੋ ਤੁਸੀਂ ਹੈ ਨਾ ਸੇਵਾ ਚੱਲ ਰਹੀ ਹੈ ਮੈਲ ਕੱਢਤੀ ਵਿੱਚੋਂ ਸਾਰੀ ਲਓ ਜੀ ਲਾਈਟ ਮਾਰਤੀ ਹੈ ਲਓ ਜੀ ਲਵਲੀਵਾਲ ਪਾਰਟੀ ਹੋ ਗਈ ਬਹੁਤ ਬੜੀ ਹਾਂ ਹਾਂ ਜੀ ਤੁਹਾਨੂੰ ਵੀ ਵਧਾਈਆਂ ਕਾਦੀ ਨਵੀਂ ਗੱਡੀ ਆਪਾਂ ਬਣਵਾਏ ਆ ਦੇਖੋ ਜੀ ਨਵੀਂ ਗੱਡੀ ਵੀ ਬਣਾ ਲਈ ਮੋਟਰਸਾਈਕਲ ਵੀ ਤਾਂ ਪੜਵਾਤਾ ਇੱਕ ਨਾ ਪੜਵਾਇਆ ਕਾਨੂੰ ਆ ਕੰਮ ਲੈ ਹਾਂ ਇਹ ਦੇਖੋ ਜੀ ਸਾਨੂੰ ਨਾ ਔਖਾ ਲੱਗਦਾ ਸੀ ਚਾਰ ਥੈਲੇ ਪਾਉਣ ਜਾਇਆ ਕਰਨਾ ਐਡਾ ਟਰੈਕਟਰ ਲੈ ਕੇ ਜਾਇਆ ਕਰਨਾ ਤੇ ਹੁਣ ਕੋਈ ਵੀ ਕੰਮ ਆ ਕੋਈ ਛੋਟਾ ਮੋਟਾ ਇਹਦੇ ਕਿੰਨੇ ਥੈਲੇ ਆ ਜਾ ਕਰਨ 10 ਥੈਲੇ ਆ ਜਾ ਕਰਨ 10 ਥੈਲੇ 5 ਕੁਇੰਟਲ ਲੈ ਜਾ ਸਕਦਾ ਆਰਾਮ ਨਾਲ 10 ਥੈਲੇ ਰੱਖ ਕੇ ਪਹਿਲੇ 50 ਦੀ ਪੈਕੇਜ ਤੇ ਹੁਣ ਤਾਂ 45 ਦੀ ਰਹਿ ਗਈ ਹਾਂ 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 ਮਤਲਬ ਕਿ 11 ਥੈਲੇ ਰੱਖ ਕੇ ਲਿਜਾ ਸਕਦਾ ਆਰਾਮ ਨਾਲ
ਬਸ ਠੀਕ ਹੈ ਤੇ ਪੂਰਾ ਕਿਆ ਆਪਣੇ ਬੁਲਟ ਵਾਲੇ ਰਿਮ ਨੂੰ ਚੱਕੇ ਆ ਗਏ ਹੈ ਨਾ ਹਾਂ ਮੈਂ ਤਾਂ ਕਿਹਾ ਤਾਂ ਬੁਲਟ ਵਾਲਾ ਸੰਸਲੇਟਰ ਲਾ ਦਿੰਦੇ ਪਿਆ ਤਾਂ ਅੰਦਰ ਲੈ ਜਾਣਾ ਅੱਛਾ ਬੁਲਟ ਵਾਲੇ ਸਾਡੇ ਚੱਕੇ ਕੰਮ ਆ ਗਏ ਟਾਇਰ ਫਿਰ ਇਹ ਸੈਕਿੰਡ ਹੈਂਡ ਪਾਏ ਨੇ ਨਾ ਨਵੇਂ ਪਾਏ ਆ ਹਾਂ ਨਵੇਂ ਪਾਏ ਆ ਯਾਰ ਤੇ ਇਹ ਡਿਸਕਵਰ ਨੂੰ ਹੁਣ ਨਹੀਂ ਸਾਨੂੰ ਬਹੁਤ ਆਰਾਮ ਹੋ ਜਾਣਾ ਇਹਦਾ ਤੇ ਜਿਵੇਂ ਮਰਜ਼ੀ ਕੋਈ ਕੰਮ ਕਾਰ ਕਰਨਾ ਹੈ ਨਾ ਹਾਂ ਹਾਂ ਜੀ ਤੁਹਾਨੂੰ ਵੀ ਵਧਾਈਆਂ ਨਵੀਂ ਗੱਡੀ ਦੀਆਂ ਨਵੀਂ ਗੱਡੀ ਹੋ ਕੇ ਗਿਆ ਤਾਂ ਲਵਲੀ ਰਾਤੇ ਨੂੰ ਓ ਯਾਰ ਪਲੱਗ ਟੁੱਟ ਗਿਆ ਤਾਂ ਉਹ ਆਪਣਾ ਡੈੱਕ ਵਾਲਾ ਬਕਸਾ ਆ ਗਿਆ ਜਿਹਦੇ ਕਰਕੇ ਕੰਮ ਰੁਕਿਆ ਹੋਇਆ ਸੀ ਡੈੱਕ ਦਾ ਐਂ ਬੱਸਾਂ 'ਚੋਂ ਸਮਾਨ ਇਕੱਠਾ ਕਰਨਾ ਪੈਂਦਾ ਵਾ ਪਿਓ ਟਰੈਕਟਰ ਹੀ ਨਹੀਂ ਮੋਡੀਫਾਈ ਹੁੰਦੇ ਹੁਣ ਬੱਸ ਅੱਡੇ 'ਤੇ ਆਇਆ ਹੋਇਆ ਸੀ ਆਹ ਡੱਬਾ ਆ ਗਿਆ ਆਪਣਾ ਅਤੇ ਹੋ ਕਹਿੰਦਾ ਹੈਵੀ ਬਣਾ ਕੇ ਭੇਜਿਆ ਇਹਦੇ ਕਰਕੇ ਕੰਮ ਖੜਾ ਸੀਗਾ ਨਹੀਂ ਤਾਂ ਆਪਾਂ ਡੈੱਕ ਲਵਾ ਲੈਂਦੇ ਉੱਦਣ ਦੇ ਅਤੇ ਹੁਣ ਬੱਸ ਅੱਡੇ 'ਚ ਆਪਾਂ ਡੱਬਾ ਲੈ ਕੇ ਚੱਲੇ ਹਾਂ ਅਤੇ ਲਓ ਦੇਖੋ ਇਹ ਕਰਕੇ ਕੰਮ ਜਿਹਾ ਰੁਕਿਆ ਹੋਇਆ ਸੀਗਾ ਆਪਣੇ ਡੈੱਕ ਦਾ ਸੋ ਹੁਣ ਆਪਾਂ ਚੱਲਦੇ ਹਾਂ ਕੱਲ੍ਹ ਨੂੰ ਫਿੱਟ ਕਰਾਵਾਂਗੇ ਦਿਨੇ ਲੋ ਬਾਈ ਬਾਬਿਓ ਆਪਾਂ ਡੈੱਕ ਚੱਲੇ ਹਾਂ ਲਵਾਉਣ ਹੁਣ ਅਤੇ ਡੈੱਕ ਲਵਾ ਕੇ ਆਈਏ ਬਹੁਤ ਦਿਨ ਹੋ ਗਿਆ ਇਹਨੇ ਪਹਿਲੀ ਪੇਟੀ ਕੱਲ੍ਹ ਆ ਗਈ ਸੀਗੀ ਹੁਣ ਆਪਾਂ ਚੱਲਦੇ ਹਾਂ ਇਹਦਾ ਅਤੇ ਲਓ ਵੀ ਬਾਬਿਓ ਟਰੈਕਟਰ ਆਪਣਾ ਤਕਰੀਬਨ ਸਾਰਾ ਕੁਛ ਇਹੀ ਰੈਡੀ ਹੋ ਚੁੱਕਿਆ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਛੋਟੀਆਂ ਚੀਜ਼ਾਂ ਰਹਿ ਗਈਆਂ ਨੇ ਇੱਕ ਤਾਂ ਇਹਦੀ ਲਾਈਟ ਚੱਲਦੀ ਕਰਨੀ ਰਹਿ ਗਈ ਉਰੇ ਤਾਰਾਂ ਪਾ ਕੇ ਅਤੇ ਇੱਕ ਇਹਦੇ 'ਤੇ ਮੈਟਿੰਗ ਆਹ ਜਿਹੜਾ ਬੋਕਸ ਲਗਵਾਇਆ ਉਰੇ ਇਹਦੇ 'ਤੇ ਮੈਟਿੰਗ ਹਾਂਜੀ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀ ਵੀਰੇ ਇਹ ਬੋਕਸ ਉਰੇ ਇਹਦੀ ਫਿਟਿੰਗ ਆਈ ਆ ਅਤੇ ਇਹਦੇ 'ਤੇ ਮੈਟਿੰਗ ਕਰ ਦੇਣੀ ਆਪਾਂ ਆਹ ਵਾਲੀ ਮੈਟਿੰਗ ਇਹਦੇ 'ਤੇ ਉੱਪਰ ਲੱਗ ਜਾਣੀ ਫਿਰ ਸ਼ੋਅ ਜੀ ਬਣ ਜੂਗੀ ਪਰ ਉਰੇ ਫਿਟਿੰਗ ਆ ਕੋਈ ਮਤਲਬ ਉੱਠਣ ਬੈਠਣ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ ਅਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ ਚਲਾ ਕੇ ਅਤੇ ਸਾਰੀ ਆਪਾਂ ਫਿਟਿੰਗ ਆ ਜੀ ਜਿਹੜੀ ਫਿਟਿੰਗ ਆ ਸਾਰੀ ਆਪਣੀ ਉਰੇ ਤੋਂ ਹੀ ਕਰਾਤੀ ਵੀਰੇ ਆਹ ਹੀ ਸੁੱਚਾਂ ਤੋਂ ਕਰਤੀ ਸਾਰੀ ਫਿਟਿੰਗ ਆਹ ਦੇਖੋ ਅਤੇ ਆਹ ਦੇਖੋ ਆਹ ਦੇਖੋ ਸਾਰੀ ਫਿਟਿੰਗ ਆਪਣੀ ਉਰੇ ਤੋਂ ਹੀ ਹੋਊਗੀ ਹੁਣ ਕੰਮ ਪੂਰਾ ਓਕੇ ਕਰਤਾ ਉਰੇ ਤੋਂ ਹੀ ਉਰੇ ਤੋਂ ਡੈੱਕਾਂ ਦੀ ਫਿਟਿੰਗ ਹੋ ਗਈ ਕਿਉਂਕਿ ਡੈੱਕ ਦੀ ਸਾਰਾ ਸਿਸਟਮ ਸੀ ਤੁਹਾਨੂੰ ਡੈੱਕਾਂ ਦੀਆਂ ਲਾਈਟਾਂ ਵੀ ਮੈਂ ਪ੍ਰੋਪਰ ਚਲਾ ਕੇ ਦਿਖਾ ਦਿੰਦਾ ਵੀਰੇ ਅਤੇ ਦੇਖ ਲਓ ਤੁਸੀਂ ਦੇਖਿਆ ਨਹੀਂ ਸੀ ਹੋਈਆਂ ਪ੍ਰੋਪਰ ਲਓ ਬਾਈ ਜੀ ਤੁਸੀਂ ਦੇਖੋ ਓਕੇ ਰਿਪੋਰਟ ਕੰਮ ਹੋਇਆ ਹੋਇਆ ਪੂਰਾ ਅਤੇ ਡੈੱਕ ਦੀ ਲੁੱਕ ਐਵੇਂ ਦੀ ਕੁਛ ਨਿਕਲੀ ਹੈਗੀ ਅਤੇ ਬਾਕੀ ਫੁੱਲ ਸਿਰਾ ਕੰਮ ਹੋਇਆ ਹੋਇਆ ਅਤੇ ਬਾਕੀ ਫੁੱਲ ਸਿਰਾ ਕੰਮ ਹੋਇਆ ਪਿਆ ਵਾ ਅਤੇ ਦੇਖੋ ਡੈੱਕ ਤੁਸੀਂ ਬਾਕੀ ਸਾਰਾ ਕੁਛ ਹੀ ਤਕਰੀਬਨ ਹੋ ਗਿਆ ਇੱਕ ਤਾਂ ਲਾਈਟ ਰਹਿ ਗਈ ਲਾਉਣ ਤੋਂ ਅਤੇ ਲਾਈਟ ਰਹਿ ਗਈ ਵੀਰੇ ਇਹ ਲਾਉਣ ਤੋਂ ਇਹ ਲਾਈਟ ਇੱਥੇ ਲੱਗੂਗੀ ਇਹ ਲਾਈਟ ਅਤੇ ਸਟੇਰਿੰਗ ਦਾ ਕੰਮ ਇਕੱਠਾ ਹੀ ਕਰਾਂਗੇ ਕੱਲ੍ਹ ਨੂੰ ਜੇ ਵਿਹਲਾ ਹੋਇਆ ਤਾਂ ਮੈਂ ਕਰੂੰਗਾ ਇਹਦਾ ਫਿਰ ਇਹ ਇਕੱਠੀਆਂ ਦਾ ਕਰ ਦਾਂਗੇ ਇੱਥੇ ਲਾਈਟ ਲੱਗ ਜੂਗੀ ਅਤੇ ਉੱਪਰ ਇਹਦਾ ਹੋ ਜੂਗਾ ਅਤੇ ਬਾਕੀ ਓਕੇ ਰਿਪੋਰਟ ਹੋ ਗਿਆ ਕੰਮ ਪੂਰਾ ਬਾਬਿਓ ਅਤੇ ਤੁਸੀਂ ਦੇਖਦੇ ਹੀ ਹੋ ਅਤੇ ਬਾਕੀ ਸਪਰੇਅ ਚੱਲ ਰਹੀ ਹੈ ਵੀਰੇ ਆਪਣੀ ਹੁਣ ਸੋ ਅਗਲੇ ਬਲੌਗ ਦੇ ਵਿੱਚ ਟਰਾਈ ਕਰੂੰਗਾ ਥੋੜ੍ਹਾ ਬਹੁਤਾ ਤੁਹਾਨੂੰ ਦਿਖਾਵਾਂ ਸਪਰੇਅ ਦਾ ਫਿਰ ਉਹ ਤੋਂ ਬਾਅਦ ਵੀਰੇ ਆਪਣੇ ਬਲੌਗ ਨੇ ਜਿਹੜੇ ਉਹ 25 ਤਰੀਕ ਤੋਂ ਲੈ ਕੇ 30 ਤਰੀਕ ਤੱਕ ਆਪਣਾ ਕੋਈ ਬਲੌਗ ਨਹੀਂ ਆਊਗਾ ਵੀਰੇ 25 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਆਪਣਾ ਕੋਈ ਬਲੌਗ ਨਹੀਂ ਆਊਗਾ ਕਿਉਂਕਿ ਸ਼ਹੀਦੀ ਦਿਨ ਸ਼ੁਰੂ ਹੋ ਜਾਣੇ ਨੇ ਉਸ ਉਹਦੇ ਵਿੱਚ ਕੋਈ ਬਲੌਗ ਨਹੀਂ 25 ਤੋਂ ਪਹਿਲਾਂ ਜਿਹੜੇ ਮੇਰੇ ਇੱਕ ਦੋ ਬਲੌਗ ਹੋਏ ਹੋਏ ਨੇ ਉਹ ਸਾਰੇ ਪੂਰੇ ਕਰਕੇ ਮੈਂ ਤੁਹਾਨੂੰ ਦੇਣਾ ਚਾਹੁੰਦਾ ਅਤੇ ਓਕੇ ਬਾਬਿਓ ਕੰਮ ਓਕੇ ਰਿਪੋਰਟ ਹੈ ਅਤੇ ਬਸ ਇਹੀ ਗੱਲ ਦਾ ਧਿਆਨ ਰੱਖਿਓ 25 ਤੋਂ ਲੈ ਕੇ 30 ਦੇ ਵਿੱਚ ਇੱਕ ਵੀ ਬਲੌਗ ਨਹੀਂ ਆਊਗਾ ਆਪਣਾ ਸੋ ਉਹ ਤੋਂ ਬਾਅਦ ਫਿਰ ਹਾਂਜੀ ਆਇਆ ਵੀ ਤਾਂ ਸ਼ਹੀਦੀ ਜੋੜ ਮੇਲ ਦਾ ਆਊਗਾ ਧਾਰਮਿਕ ਬਲੌਗ ਆਉਣਗੇ ਵੀ ਟਰੈਕਟਰਾਂ ਟਰੁਕਟਰਾਂ ਦੇ ਨਹੀਂ ਆਉਣਗੇ ਜੇ ਕੋ ਮੈਂ ਲਾਈਵ ਵਗੈਰਾ ਦੇਖਦੇ ਹਾਂ ਲਾਈਵ ਹੋਵਾਂਗੇ ਆਪਣੇ ਚੈਨਲ ਤੋਂ ਹਾਂ ਜੋ ਹੋਊਗਾ ਮਤਲਬ ਧਾਰਮਿਕ ਰਿਲੇਟਡ ਹੋਊਗਾ ਅਤੇ ਵੀ ਐਵੇਂ ਆਪਣਾ ਫਿਰ ਵਲੋਗਿੰਗ ਵਲੋਗਿੰਗ ਥੋੜ੍ਹੀ ਰੋਕ ਕੇ ਰੱਖਾਂਗੇ ਜੇ ਹੋਊਗਾ ਵੀ ਤਾਂ ਆਪਣਾ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦਾ ਮੈਂ ਟਰਾਈ ਕਰੂੰਗਾ ਵੀ ਆਪਾਂ ਲਾਈਵ ਵਗੈਰਾ ਹੋਈਏ ਆਪਣਾ ਚੈਨਲ ਤੋਂ ਅਤੇ ਬਾਕੀ ਜਿਵੇਂ ਵੀ ਹੋਊਗਾ ਉਵੇਂ ਰਹੋ ਪਰ ਵੀ ਵਲੋਗਿੰਗ ਹਜੇ ਆਪਣੀ 25 ਤੋਂ 30 ਦੇ ਵਿੱਚ ਟਰੈਕਟਰਾਂ ਟੁਕਟਰਾਂ ਵਾਲੇ ਵੀ ਮਤਲਬ ਨਾ ਹੀ ਸਮਝੋ ਆਉਣੇ ਨਹੀਂ ਮਤਲਬ ਠੀਕ ਹੈ ਵੀਰੇ ਓਕੇ ਜੀ ਥੈਂਕ ਯੂ ਮੇਰੇ ਵੀਰ ਵਲੋਗ ਨੂੰ ਲਾਈਕ ਕਰਦੇ ਕਮੈਂਟ ਕਰਦੇ ਸ਼ੇਅਰ ਕਰਦੇ ਅਤੇ ਦੱਸਿਓ ਕਿਵੇਂ ਲੱਗਿਆ ਸਿਸਟਮ ਅਤੇ ਵੱਜਦਾ ਵੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓਜ਼ ਦੇ ਵਿੱਚ ਸੋ ਜੁੜੇ ਰਹੋ ਥੈਂਕ ਯੂ ਜੀ